ओम शांति। अज 31/5/2023 की बाणी है। बाबा आखदे ने मिठे बच्चे तुहाडे ते माया दा पूरा पहरा है, इसलिए जरा भी गफलत ना करो, देही अभिमानी रहण दी मेहनत करदे रहो। अज बाबा ने अपने बच्चों नूं प्रश्न पूछया, बाप दे कोल किहड़ा भंडारा सदा भरपूर है, उस भंडारे नाल खुद नूं भरपूर करन दा साधन की है। अज बाबा दा उत्तर है, बाप दे कोल पवित्रता सुख शांति दा भंडारा सदा ही भरपूर है। स्थाई सुख अते शांति चाहीदी तां जंगल विच भटकण दी जरूरत नहीं है, पवित्रता ही सुख अते शांति दा आधार है। पवित्र बनो तां तुहाडा सब भंडारे भरपूर हो जाणगे। बाप आउंदे ही है बच्चियां नूं पवित्र बनाउण, ओह है एवर पवित्र। गीत है अज दा, ना वह हमसे जुदा होंगे ना हम उनसे जुदा होंगे, ओम शांति। ये बच्चियां दा ही गायन होया गीत बच्चे सुन रहे है, ये बच्चियां दियां आत्मा कहंदियां है। हुण बच्चियां नूं देही अभिमानी बनना है, मतलब अपने नूं आत्मा निश्चय करना है, ना कि परमात्मा। जिवें सन्यासी लोग कहंदे है आत्मा सो परमात्मा, इस नूं उल्टी गंगा कहा जांदा है। हुण बाप समझाउंदे है, इन्ना समय तुसी सब दे अभिमान बंदे आए हो, हुण देही अभिमानी बनो। ये सिक्ख्या मिलदी है वापस घर जाण दे लई, फिर सतयुग विच ते है तुहाडी परलब्ध। जदों इत्थे तुसी देही अभिमानी बनदे हो अते बाप दी नॉलेज नूं ग्रहण करदे हो, फिर जाके ज्ञान दी परलब्ध दा पाट बजांदे हो, उत्थे तां दे अभिमान अते देही अभिमानी दा प्रश्न ही नहीं। इस समय तां मनुखां नूं पता ही नहीं है कि असी आत्मा हाँ, साडा बाप परमात्मा है। बिल्कुल मुंझ गए है। सन्यासियां ने कहा कि असी अते तुसी सब परमात्मा हाँ, जिद्धर देखदे हाँ तू ही तू है। इस नाल तां कुछ भी फायदा नहीं हुंदा। ओह लोक तां इस नूं भावना समझदे है, पर उस दी सब दी भावना तां इक वर्गी नहीं हुंदी। एक ही घर विच बाप बच्चियां दी भी भावना एक जिही नहीं हुंदी। इत्थे किथे किथे देखो बच्चे बाप नूं भी मार दिंदे है, क्योंकि घोर हनेरे विच है सब पातित है। हुण तुसी बच्चे सबदर्शन चक्करधारी बने हो, सबदर्शन चक्करधारी बन नाल ही तुसी राजा राणी बनदे हो। तां बाप बच्चियां नूं बार बार कहंदे है, देही अभिमानी बनो। इवें समझो मैनूं आत्मा नूं परमात्मा बाप अपना परिचय दे के पढ़ा रहे है। साडे संस्कार बदल रहे है, आत्मा ही संस्कार लै जांदी है, शरीर तां खत्म हो जांदा है। बाबा हुण असीं तुहाडे नाल ही योग लगावांगे, ये साडा वायदा कदी मिट नहीं सकदा। भावें पवित्रता ते अनेक प्रकार दे विघन पैणगे, बहुत कुछ सहन करना पवेगा। बच्चियां कहंदियां है, बाबा ये सितम सहन करांगी। जिवें दुख दे समय मुख तों निकलदा है, मुख तो निकलदा है ना, हाय राम हे प्रभु, तुसी ते इवें नहीं कहोगे। तुसी ब्राह्मण फिर बाबा नूं याद करदे हो, बाबा असी दुख तो कदों छुट्टांगे, सानू बहुत मारदे है। गीत विच भी कहंदे है, किन्नी भी मार पएगी बाबा तुहाडी याद कदी नहीं भुलावांगा। सानू तां बाबा दा ही बनना है, बुद्धि दा योग उहनां नाल ही जोड़ना है। ये सब है समझण दी गल, एक दिन ये सितम भी मिट जाणगे। कुछ तां जरूर सहन करना पैंदा है, ये सब ड्रामे विच नुंदिया होया है। अवलावां ते अत्याचार बहुत हुंदे है। ये गीत भी देखो पहले तो ही बनिया होया है, जिसका अर्थ कोई भी नहीं जानते है। तुहाडे शास्त्र जिवें कि ये रिकॉर्ड बन गए हैं, सब कहिंदे है इवें तां किथे भी नहीं हुंदा जो रिकॉर्ड दे अर्थ किते जाए। ये तां फिल्मी रिकॉर्ड्स है, पर ये सब बाबा ने बनवाए है। तुसी बच्चियां नूं इस ते समझाना चाहिदा है, सानू पावन तां जरूर बनना है, बाप दे फरमान ते चलना है। मनुख तां जानदे नहीं,
ਉਹਦਾ ਸ਼ਿਵ ਸ਼ੰਕਰ ਨੂੰ ਵੀ ਮਿਲਾ ਕੇ ਇੱਕ ਕਰ ਦਿੰਦੇ ਹੈ। ਸ਼੍ਰੀ ਕ੍ਰਿਸ਼ਨ ਵੀ ਭਗਵਾਨ ਹੈ, ਉਹ ਤਾਂ ਹਾਜ਼ਰ ਹਜ਼ੂਰ ਹੈ, ਜਿੱਧਰ ਦੇਖੋ ਕ੍ਰਿਸ਼ਨ ਹੀ ਕ੍ਰਿਸ਼ਨ ਹੈ। ਰਾਧੇ ਦੇ ਪੁਜਾਰੀ ਫਿਰ ਕਹਿਣਗੇ ਜਿੱਧਰ ਦੇਖੋ ਰਾਧੇ ਹੀ ਰਾਧੇ ਹੈ। ਸਾਈਂ ਬਾਬਾ ਦੇ ਭਗਤ ਹੋਣਗੇ ਤਾਂ ਕਹਿਣਗੇ ਜਿੱਧਰ ਦੇਖੋ ਸਾਈਂ ਬਾਬਾ, ਕਿੰਨਾ ਹਨੇਰਾ ਹੈ ਇਹ ਫਿਰ ਵੀ ਹੋਣਾ ਹੀ ਹੈ, ਬਣਿਆ ਬਣਾਇਆ ਡਰਾਮਾ ਹੈ। ਤੁਸੀਂ ਕਹਿੰਦੇ ਹੋ ਇਸ ਗਿਆਨ ਯੱਗ ਤੋਂ ਵਿਨਾਸ਼ ਜਵਾਲਾ ਪ੍ਰਚਲਿਤ ਹੋਈ ਹੈ, ਤਾਂ ਕਹਿੰਦੇ ਹੈ ਤੁਹਾਡੇ ਬਾਬਾ ਨੇ ਇਵੇਂ ਦਾ ਯੱਗ ਰਚਿਆ ਹੈ ਜੋ ਵਿਨਾਸ਼ ਕਰਵਾ ਦਿੰਦਾ ਹੈ। ਅਸੀਂ ਕਹਿੰਦੇ ਹਾਂ ਸ਼ਾਂਤੀ ਹੋ ਜਾਏ, ਤੁਸੀਂ ਫਿਰ ਵਿਨਾਸ਼ ਕਰਵਾਉਂਦੇ ਹੋ। ਰੁਦਰ ਗਿਆਨ ਯੱਗ ਨਾਮ ਤਾਂ ਹੈ ਨਾ, ਯੱਗ ਰਚਿਆ ਜਾਂਦਾ ਹੈ ਬ੍ਰਾਹਮਣਾਂ ਨਾਲ, ਤੁਸੀਂ ਬ੍ਰਹਮਾ ਕੁਮਾਰ ਬ੍ਰਹਮਾ ਕੁਮਾਰੀਆਂ ਬ੍ਰਾਹਮਣ ਠਹਿਰੇ, ਉਹ ਹੱਦ ਦੇ ਯੱਗ ਰਚਦੇ ਹੈ ਸੇਠ ਲੋਕ। ਇਸ ਵਿੱਚ ਰੁਦਰ ਯੱਗ ਨਾਮੀ ਗ੍ਰਾਮੀ ਹੈ, ਉਹ ਉਸ ਵਿੱਚ ਗਿਆਨ ਦਾ ਅੱਖਰ ਨਹੀਂ ਲਗਾਉਂਦੇ ਹੈ, ਇਹ ਤਾਂ ਹੈ ਰੁਦਰ ਗਿਆਨ ਯੱਗ। ਉਹਨਾਂ ਨੂੰ ਗਿਆਨ ਯੱਗ ਨਹੀਂ ਕਹਾਂਗੇ, ਬਾਬਾ ਨੇ ਸਮਝਾਇਆ ਹੈ। ਗਿਆਨ ਨਾਲ ਹੀ ਤੁਹਾਡੀ ਸਦਗਤੀ ਹੁੰਦੀ ਹੈ, ਉੱਥੇ ਸਤਯੁਗ ਵਿੱਚ ਇਸ ਗਿਆਨ ਦੀ ਲੋੜ ਨਹੀਂ, ਉੱਥੇ ਤਾਂ ਹੈ ਹੀ ਸਦਗਤੀ ਸਵਰਗ। ਇਹ ਤਾਂ ਸਮਝਣ ਦੀਆਂ ਗੱਲਾਂ ਹੈ ਨਾ, ਬਾਪ ਬੈਠ ਬ੍ਰਾਹਮਣਾਂ ਨੂੰ ਗਿਆਨ ਦਿੰਦੇ ਹੈ, ਵਿਖਾਉਂਦੇ ਹੈ, ਰੱਥ 'ਤੇ ਰੱਥੀ ਬੈਠੇ ਹੈ, ਇਹ ਸਰੀਰ ਰੱਥ ਹੈ ਨਾ, ਹਰ ਇੱਕ ਰੱਥ ਵਿੱਚ ਰੱਥੀ ਆਤਮਾ ਹੈ, ਇਸ ਵਿੱਚ ਵੀ ਇਹਨਾਂ ਦੀ ਆਤਮਾ ਹੈ। ਪਰ ਬਾਬਾ ਕਹਿੰਦੇ ਹੈ ਮੈਂ ਰੱਥ ਦਾ ਲੋਨ ਲੈਂਦਾ ਹਾਂ, ਜਿਵੇਂ ਮਕਾਨ ਲੈਂਦੇ ਹਾਂ ਤਾਂ ਧਨੀ ਵੀ ਰਹਿੰਦੇ ਹੈ ਅਤੇ ਲੈਣ ਵਾਲੇ ਵੀ ਰਹਿੰਦੇ ਹੈ। ਇੱਥੇ ਇਹ ਰੱਥੀ ਬਣਨ ਬਾਬਾ ਬਣਾਉਣ ਬਾਬਾ ਆਉਂਦੇ ਹੈ, ਕਹਿੰਦੇ ਹੈ ਮੈਂ ਫਿਰ ਤੋਂ ਤੁਹਾਨੂੰ ਰਾਜਯੋਗ ਸਿਖਾਉਂਦਾ ਹਾਂ। ਇਵੇਂ ਹੋਰ ਕੋਈ ਕਹਿ ਨਾ ਸਕੇ, ਇਹ ਸਭ ਪੁਆਇੰਟ ਸਮਝਾਉਣੀ ਜਾਂਦੀ ਹੈ ਧਾਰਨਾ ਦੇ ਲਈ। ਸਾਡਾ ਬਾਬਾ ਸਾਨੂੰ ਸਵਰਗ ਦਾ ਮਾਲਿਕ ਬਣਾਉਂਦੇ ਹੈ, ਕਲਪ ਕਲਪ ਸੰਗਮ ਜੁਗੇ। ਇੱਕ ਅੱਖਰ ਦੀ ਵੀ ਭੁੱਲ ਕਰਨ ਨਾਲ ਕਿੰਨੇ ਇਤਵਾਰ ਕਿੰਨੇ ਨਾਮ ਲਿਖ ਦਿੰਦੇ ਹੈ। ਹੁਣ ਬਰੋਬਰ ਕਲਪ ਬ੍ਰਿਕਸ਼ ਦੇ ਥੱਲੇ ਤੁਸੀਂ ਬੈਠੇ ਹੋ, ਰਾਜਯੋਗ ਸਿੱਖ ਰਹੇ ਹੋ, ਭਵਿੱਖ ਵਿੱਚ ਰਾਜਾ ਰਾਣੀ ਪਦਵੀ ਪਾਉਣ ਲਈ। ਇੱਥੇ ਤਾਂ ਕਰੋੜਪਤੀ ਪਦਮਪਤੀ ਹੈ, ਇਹਨਾਂ ਦਾ ਸਭ ਕੁਛ ਮਿੱਟੀ ਵਿੱਚ ਮਿਲ ਜਾਏਗਾ, ਨੈਚੁਰਲ ਕਲਾਈਮੇਟਿਸ ਆਦਿ ਸਭ ਅਚਾਨਕ ਹੋਵੇਗੀ। ਪਛਾੜੀ ਵਿੱਚ ਵਿਨਾਸ਼ ਤਾਂ ਹੋਣਾ ਹੀ ਹੈ, ਢੇਰ ਦੇ ਢੇਰ ਬੰਬਸ ਤੁਹਾਡੇ ਕੋਲ ਹੈ, ਉਹ ਇਵੇਂ ਹੀ ਸਮੁੰਦਰ ਵਿੱਚ ਥੋੜ੍ਹੇ ਹੀ ਸੁੱਟ ਦੇਣਗੇ। ਇਹ ਤਾਂ ਉਹਨਾਂ ਦੀ ਲੱਖਾਂ ਕਰੋੜਾਂ ਦੀ ਮਲਕੀਅਤ ਹੈ, ਇਹ ਤਾਂ ਬਣਿਆ ਬਣਾਇਆ ਵਿਨਾਸ਼ ਕਿਵੇਂ ਹੋਵੇ। ਇੱਕਦਮ ਸੜਕੇ ਜਿਵੇਂ ਖਾਕ ਹੋ ਜਾਵੇਗਾ, ਇਵੇਂ ਨਹੀਂ ਜ਼ਖਮੀ ਹੋ ਕੇ ਦੁੱਖ ਭੋਗਦੇ ਰਹਿਣਗੇ। ਚੀਜ਼ ਹੀ ਅਜਿਹੀ ਬਣਦੀ ਹੈ ਜੋ ਫੱਟ ਤੋਂ ਖਲਾਸ ਹੋ ਜਾਣਗੇ। ਤਾਂ ਇੱਕ ਧਰਮ ਦੀ ਸਥਾਪਨਾ ਅਤੇ ਅਨੇਕ ਧਰਮਾਂ ਦਾ ਵਿਨਾਸ਼, ਇਹ ਤਾਂ ਕਲੀਅਰ ਹੈ। ਬ੍ਰਹਮਾ ਦੁਆਰਾ ਸਵਰਗ ਦੀ ਸਥਾਪਨਾ ਕਰ ਰਹੇ ਹੈ, ਸਵਰਗ ਵਿੱਚ ਰਹਿਣ ਵਾਲਿਆਂ ਨੂੰ ਲਾਇਕ ਬਣਾ ਰਹੇ ਹੈ, ਪਵਿੱਤਰ ਬਣਨ ਵਾਲਿਆਂ ਦੇ ਅੱਗੇ ਸਭ ਨਮਨ ਕਰਦੇ ਹੈ। ਹੁਣ ਬਾਪ ਵੀ ਕਹਿੰਦੇ ਹੈ ਪਵਿੱਤਰ ਬਣੋ, ਹੁਣ ਤੁਹਾਡੀ ਆਤਮਾ ਦੇ ਪੰਖ ਟੁੱਟੇ ਹੋਏ ਹੈ, ਤੁਸੀਂ ਉੜੋਗੇ ਕਿਵੇਂ? ਜਿੰਨਾ ਗਿਆਨ ਯੋਗ ਵੱਲ ਦੀ ਧਾਰਨਾ ਕਰੋਗੇ ਤਾਂ ਪੰਖ ਆ ਜਾਣਗੇ। ਰਾਜਧਾਨੀ ਲੈਣਾ ਕੋਈ ਮਾਸੀ ਦਾ ਘਰ ਨਹੀਂ ਹੈ, ਮੁੱਖ ਗੱਲ ਹੈ ਅਹਿਮ ਆਤਮਾ। ਇਹ ਮੇਰਾ ਸਰੀਰ ਅਹਿਮ ਆਤਮਾ ਹੈ ਹੀ ਸ਼ਾਂਤ ਸਵਰੂਪ, ਸ਼ਾਂਤੀ ਦੇ ਲਈ ਧੱਕੇ ਖਾਣ ਦੀ ਲੋੜ ਨਹੀਂ। ਇੱਕ ਕਹਾਣੀ ਦੱਸਦੇ ਹੈ ਨਾ, ਰਾਣੀ ਦੇ ਗਲੇ ਵਿੱਚ ਹਾਰ ਪਿਆ ਸੀ ਪਰ ਉਹ ਬਾਹਰ ਵਿੱਚ ਲੱਭ ਰਹੀ ਸੀ। ਤੁਸੀਂ ਰਾਣੀਆਂ ਹੋ, ਸ਼ਾਂਤੀ ਦੇ ਲਈ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਇੱਥੇ ਤੇ ਹੈ ਹੀ ਮਾਇਆ ਦਾ ਰਾਜ, ਇੱਥੇ ਸ਼ਾਂਤੀ ਹੋ ਨਹੀਂ ਸਕਦੀ। ਕਈ ਕਹਿੰਦੇ ਹੈ ਸਾਨੂੰ ਫਲਾਨੇ ਕੋਲੋਂ ਸ਼ਾਂਤੀ ਮਿਲੀ, ਪਰ ਉਹ ਤਾਂ ਹੈ ਅਲਪਕਾਲ ਕਾਗ ਵਿਸ਼ਟਾ ਸਮਾਨ ਸੁੱਖ ਅਤੇ ਸ਼ਾਂਤੀ। ਸਾਨੂੰ ਤਾਂ ਅਵਿਨਾਸ਼ੀ ਚਾਹੀਦੀ ਹੈ ਨਾ, ਤੁਸੀਂ ਬੱਚਿਆਂ ਨੂੰ ਚਾਹੀਦੀ ਹੈ ਸਥਾਈ ਸ਼ਾਂਤੀ, ਪਵਿੱਤਰਤਾ ਵਿੱਚ ਸ਼ਾਂਤੀ ਸੁੱਖ ਜਿੰਨਾ ਚਾਹੀਦਾ ਹੈ ਉਨਾ ਲਵੋ। ਸ਼ਿਵ ਬਾਬਾ ਦਾ ਭੰਡਾਰਾ ਹੈ ਨਾ, ਜੋ ਐਵਰ ਪਵਿੱਤਰ ਹੈ ਉਹੀ ਆ ਕੇ ਸਭ ਨੂੰ ਪਾਵਨ ਬਣਾਉਂਦੇ ਹੈ। ਸੰਨਿਆਸੀ ਤਾਂ ਸਮਝਦੇ ਹੈ ਆਤਮਾ ਨਿਰਲੇਪ ਹੈ, ਬਾਕੀ ਸਰੀਰ ਤੇ ਪਾਪ ਲੱਗਦਾ ਹੈ। ਤਾਂ ਹੁਣ ਤੁਸੀਂ ਬੱਚੇ ਜਾਣਦੇ ਹੋ ਬਾਪ ਹੈ ਸਵਰਗ ਦੀ ਸਥਾਪਨਾ ਕਰਨ ਵਾਲਾ। ਅਸਲ ਤਰੀਕੇ ਸਮਝਾਉਣ ਨਾਲ ਸਮਝਣਗੇ ਕਿ ਬਰੋਬਰ ਇਹਨਾਂ ਨੂੰ ਪੜ੍ਹਾਉਣ ਵਾਲਾ
ਤਾਂ ਪਰਮ ਪਿਤਾ ਪਰਮਾਤਮਾ ਹੈ, ਜਿਸ ਨੂੰ ਹੀ ਪਾਤਿਤ ਪਾਵਨ ਸਦਗਤੀ ਦਾਤਾ ਕਿਹਾ ਜਾਂਦਾ ਹੈ। ਸਭ ਨੂੰ ਦੁਰਗਤੀ ਵਿੱਚ ਲੈ ਜਾਂਦੇ ਹੈ, ਸਦਗਤੀ ਤੇ ਬਾਪ ਹੀ ਕਰਨਗੇ ਨਾ, ਉਹਨਾਂ ਨੂੰ ਕਿਹਾ ਜਾਂਦਾ ਹੈ ਸਦਗਤੀ ਦਾਤਾ। ਦੁਰਗਤੀ ਦਾਤਾ ਤਾਂ ਨਹੀਂ ਕਹਾਂਗੇ ਨਾ, ਪਾਤਿਤ ਪਾਵਨ ਕਹਿਣਗੇ। ਫਿਰ ਪਾਤਿਤ ਕੌਣ ਬਣਾਉਂਦਾ ਹੈ ਇਹ ਵੀ ਕੋਈ ਨਹੀਂ ਜਾਣਦੇ। ਬਾਪ ਕਹਿੰਦੇ ਹੈ ਤੁਸੀਂ ਬਾਮ ਮਾਰਗ ਵਿੱਚ ਡਿੱਗਦੇ ਹੋ ਤਾਂ ਰਾਵਣ ਦੀ ਪ੍ਰਵੇਸ਼ਤਾ ਹੋ ਜਾਂਦੀ ਹੈ। ਮੰਦਿਰਾਂ ਵਿੱਚ ਵੱਡੇ ਵੱਡੇ ਕਾਲੇ ਚਿੱਤਰ ਰਾਧੇ ਕ੍ਰਿਸ਼ਨ ਦੇ ਰੱਖੇ ਹੈ, ਨਾਮ ਹੀ ਰੱਖਿਆ ਹੈ ਸ਼ਾਮ ਸੁੰਦਰ। ਸਤਯੁਗ ਵਿੱਚ ਸੁੰਦਰ ਸੀ, ਫਿਰ ਕਲਯੁਗ ਵਿੱਚ ਮਾਇਆ ਸਪਨੇ ਡਸ ਕੇ ਕਾਲਾ ਕਰ ਦਿੱਤਾ। ਹੁਣ ਕਿੱਥੇ ਦੀ ਗੱਲ ਕਿੱਥੇ ਲੈ ਗਏ ਹੈ, ਮਨੁੱਖਾਂ ਨੂੰ ਕੁਛ ਵੀ ਪਤਾ ਨਹੀਂ ਹੈ। ਬਾਪ ਰਚਿਤਾ ਰਚਨਾ ਦਾ ਕਿਸੇ ਨੂੰ ਪਤਾ ਨਹੀਂ ਹੈ। ਬਾਪ ਬੱਚਿਆਂ ਨੂੰ ਸਮਝਾਉਂਦੇ ਹੈ, ਬੱਚੇ ਖਬਰਦਾਰ ਰਹਿਣਾ, ਮਾਇਆ ਬੜੀ ਕੜੀ ਹੈ। ਇਸ ਸਮੇਂ ਤਾਂ ਤਮੋ ਪ੍ਰਧਾਨ ਹੈ, ਕਿਸੇ ਨੂੰ ਵੀ ਪਛਾੜਨ ਵਿੱਚ ਦੇਰੀ ਨਹੀਂ ਕਰਦੀ, ਇੱਕਦਮ ਨੱਕ ਤੋਂ ਪਕੜ ਕੇ ਡਿਗਾ ਦਿੰਦੀ ਹੈ। ਇਹ ਹੈ ਯੁੱਧ ਸਥਲ, ਇਸ ਲਈ ਬਾਬਾ ਬਾਰ ਬਾਰ ਸਮਝਾਉਂਦੇ ਹੈ ਤੁਸੀਂ ਆਪਣਾ ਕਲਿਆਣ ਚਾਹੋ ਤਾਂ ਦੇਰੀ ਅਭਿਮਾਨੀ ਬਣੋ, ਦੇਹੀ ਅਭਿਮਾਨੀ ਬਣੋ, ਆਪਣੇ ਨੂੰ ਆਤਮਾ ਸਮਝ, ਬਾਪ ਨੂੰ ਯਾਦ ਕਰੋ ਤਾਂ ਅੰਤਮਤੀ ਸੋਗਤੀ ਹੋ ਜਾਏਗੀ। ਸਭ ਸੰਸਕਾਰ ਸਾਹਮਣੇ ਖੜ੍ਹੇ ਹੈ ਹੋ ਜਾਂਦੇ ਹੈ। ਅਨੇਕ ਜਨਮਾਂ ਦੇ ਪਾਪ ਵਿਨਾਸ਼ ਕਰਨ ਵਿੱਚ ਟਾਈਮ ਲੱਗਦਾ ਹੈ, ਤੁਹਾਡਾ ਅੰਤ ਤੱਕ ਪੁਰਸ਼ਾਰਥ ਚੱਲਦਾ ਹੈ। ਪਹਿਲੀ ਪਹਿਲੀ ਗੱਲ ਹੈ ਦੇਹੀ ਅਭਿਮਾਨੀ ਬਣਨਾ। ਪਰਮਾਤਮਾ ਬਾਪ ਸਾਨੂੰ ਆਤਮਾ ਨੂੰ ਪੜ੍ਹਾ ਕੇ ਬਾਪ ਸਮਾਨ ਬਣਾ ਰਹੇ ਹੈ। ਵਰਿਸ਼ਟ ਜ਼ਰੂਰ ਆਪ ਸਮਾਨ ਬਣਾਉਣਗੇ, ਫਿਰ ਹੈ ਪੁਰਸ਼ਾਰਥ ਦੇ ਮਦਾਰ। ਕੋਈ ਵਰਿਸ਼ਟਰ ਤਾਂ ਇੱਕ ਹੀ ਕੇਸ ਵਿੱਚ ਲੱਖ ਰੁਪਇਆ ਵੀ ਕਮਾਉਂਦਾ ਹੈ। ਹੁਣ ਤੁਸੀਂ ਬੱਚਿਆਂ ਨੂੰ ਬਾਪ ਕਹਿੰਦੇ ਹੈ ਕਿ ਪੁਰਸ਼ਾਰਥ ਕਰ, ਊਂਚ ਪਦਵੀ ਪਾਓ, ਇੱਥੇ ਤੇ ਪਦਮਪਤੀ ਦਾ ਸਭ ਖਲਾਸ ਖਾਕ ਵਿੱਚ ਮਿਲ ਜਾਏਗਾ, ਮੈਂ ਹਾਂ ਹੀ ਗਰੀਬ ਨਿਵਾਜ਼। ਹੁਣ ਦੇਖੋ ਜੋ ਲੜਾਈ ਕਰਦੇ ਹੈ ਉਹਨਾਂ ਦਾ ਕੰਮ ਹੀ ਮਰਨਾ ਅਤੇ ਮਾਰਨਾ ਹੈ, ਉਹ ਸੰਸਕਾਰ ਲੈ ਜਾਂਦੇ ਹੈ। ਜਨਮ ਭਾਵੇਂ ਘਰਸਤੀਆਂ ਦੇ ਘਰ ਵਿੱਚ ਲੈਣਗੇ ਪਰ ਫਿਰ ਲੜਾਈ ਵਿੱਚ ਚਲੇ ਜਾਂਦੇ ਹੈ। ਬਾਬਾ ਦੇ ਬਹੁਤ ਸਹਿਜ ਸਮਝਾਉਂਦੇ ਹੈ ਜਨਮ ਜਨਮ ਦੇ ਪਾਪ ਹੈ, ਇਸ ਲਈ ਯੋਗ ਬਹੁਤ ਵਧੀਆ ਚਾਹੀਦਾ ਹੈ। ਉੱਥੇ ਵੀ ਕਰਮ ਵਿਨਾਸ਼ ਹੋਣਗੇ, ਫਿਰ ਤੋਂ ਬੋਝਾ ਕਿਵੇਂ ਉਤਾਰੀਏ। ਇਸ ਦੇ ਲਈ ਜਿੰਨਾ ਹੋ ਸਕੇ ਉਨਾ ਬਾਪ ਨੂੰ ਯਾਦ ਕਰਨਾ ਚਾਹੀਦਾ ਹੈ। ਬਾਬਾ ਤੁਸੀਂ ਕਿੰਨੇ ਮਿੱਠੇ ਹੋ, ਬਾਪ ਕਹਿੰਦੇ ਹੈ ਲਾਡਲੇ ਬੱਚੇ ਗਫਲਤ ਨਹੀਂ ਕਰਨਾ, ਮਾਇਆ ਪੂਰਾ ਪਹਿਰਾ ਦੇ ਰਹੀ ਹੈ, ਇਸ ਲਈ ਦੇਹੀ ਅਭਿਮਾਨੀ ਭਵ, ਇਹ ਹੈ ਬੁੱਧੀ ਯੋਗ ਦੀ ਰੇਸ, ਇਸ ਵਿੱਚ ਹੀ ਸਭ ਕੁਛ ਹੈ। ਬਾਬਾ ਬਾਰ ਬਾਰ ਕਹਿੰਦੇ ਹੈ ਆਪਣਾ ਕਲਿਆਣ ਚਾਹੁੰਦੇ ਹੋ ਤਾਂ ਯੋਗ ਬਹੁਤ ਚੰਗਾ ਚਾਹੀਦਾ ਹੈ, ਫਿਰ ਬਹੁਤ ਹਰਸ਼ਿਤ ਰਹੋਗੇ। ਅਸੀਂ ਈਸ਼ਵਰ ਦੀ ਸੰਤਾਨ ਹਾਂ, ਸਾਨੂੰ ਭਵਿੱਖ ਦੇ ਲਈ ਬਾਪ ਕੋਲੋਂ ਵਿਰਸਾ ਮਿਲਦਾ ਹੈ। ਕਲਯੁੱਗ ਵਿੱਚ ਤਾਂ ਨਹੀਂ ਰਾਜ ਕਰੋਗੇ, ਰਾਜ ਕਰਨਾ ਹੈ ਸਾਨੂੰ ਸਤਯੁੱਗ ਵਿੱਚ। ਦੇਹੀ ਅਭਿਮਾਨੀ ਬਣਨਾ ਬਹੁਤ ਵੱਡੀ ਮੰਜ਼ਿਲ ਹੈ। ਇਵੇਂ ਹੀ ਥੋੜ੍ਹੀ ਨਾ ਵਿਸ਼ਵ ਦੇ ਮਾਲਕ ਬਣਾਂਗੇ, ਸਿਤਮ ਵੀ ਬਹੁਤ ਸਹਿਣ ਕਰਨੇ ਪੈਣਗੇ। ਕਿੰਨੀਆਂ ਬਾਂਦੇਲੀਆਂ ਬੱਚੀਆਂ ਮਾਰ ਖਾਂਦੀਆਂ ਹੈ, ਆਖਿਰ ਵਿਜੇ ਤੁਸੀਂ ਬੱਚੀਆਂ ਦੀ ਹੀ ਹੈ। ਤੁਸੀਂ ਸਿਰਫ ਬਾਪ ਦੀ ਯਾਦ ਵਿੱਚ ਰਹੋ, ਇਹ ਹੈ ਯੋਗ ਵੱਲ, ਜੋ ਬਾਪ ਤੁਹਾਨੂੰ ਇੱਕ ਹੀ ਵਾਰ ਸਿਖਾਉਂਦੇ ਹੈ, ਜਿਸ ਨਾਲ ਤੁਸੀਂ ਸਾਰੇ ਵਿਸ਼ਵ ਦੇ ਮਾਲਕ ਬਣਦੇ ਹੋ। ਹੋਰ ਕੋਈ ਬਣਾ ਨਾ ਸਕੇ। ਸਾਰੇ ਡਰਾਮੇ ਵਿੱਚ ਸਰਵ ਸ੍ਰੇਸ਼ਟ ਪਾਰਟ ਲਕਸ਼ਮੀ ਨਾਰਾਇਣ ਦਾ ਹੈ। ਇੱਕ ਕਹਾਣੀ ਹੈ ਨਾ, ਦੋ ਬਿੱਲੇ ਆਪਸ ਵਿੱਚ ਲੜੇ, ਮੱਖਣ ਵਿੱਚ ਤੋਂ ਬੰਦਰ ਖਾ ਗਿਆ। ਸ਼੍ਰੀ ਕ੍ਰਿਸ਼ਨ ਦੇ ਮੁੱਖ ਵਿੱਚ ਮੱਖਣ ਦਿਖਾਉਂਦੇ ਹੈ। ਹੁਣ ਮੱਖਣ ਦੀ ਤਾਂ ਕੋਈ ਗੱਲ ਹੀ ਨਹੀਂ, ਇਹ ਹੈ ਸਵਰਗ, ਇਸ ਵਿੱਚ ਸਾਰੀ ਸ੍ਰਿਸ਼ਟੀ ਦਾ ਮੱਖਣ ਆ ਜਾਂਦਾ ਹੈ। ਬਾਪ ਸਵਰਗ ਦਾ ਮਾਲਕ ਬਣਾਉਂਦੇ ਹੈ, ਅਜਿਹੇ ਬਾਪ ਨੂੰ ਤੇ ਕਿੱਥੋਂ ਤੋਂ ਵੀ ਭੱਜ ਕੇ ਮਿਲਣਾ ਚਾਹੀਦਾ ਹੈ। ਅੱਛਾ, ਮਿੱਠੇ ਮਿੱਠੇ ਸਿਕਿਲ ਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਅਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਧਾਰਨਾ ਲਈ ਮੁਖਿਆ ਸਾਰ ਨੰਬਰ 1 ਪਰ ਮੈਂ ਇਸ ਰਥ ਤੇ ਵਿਰਾਜਮਾਨ ਰਥੀ ਆਤਮਾ ਹਾਂ। ਇਹ ਅਭਿਆਸ ਕਰਦੇ ਪੂਰਾ ਪੂਰਾ ਦੇਹੀ ਅਭਿਮਾਨੀ ਬਣਨਾ ਹੈ, ਬੁੱਧੀ ਯੋਗ ਦੀ ਰੇਸ ਕਰਨੀ ਹੈ। ਨੰਬਰ 2 ਪੂਰਾ ਨਸ਼ਟੋ ਮੋਹਾ ਬਣਨਾ ਹੈ। ਇਸ ਅੰਤਿਮ ਜਨਮ ਵਿੱਚ ਸਿਤਮ ਸਹਿਣ ਕਰਦੇ ਵੀ ਪਾਵਨ ਜ਼ਰੂਰ ਬਣਨਾ ਹੈ। ਵਰਦਾਨ ਹੈ ਅੱਜ ਦਾ,
ਨਥਿੰਗ ਨਿਊ ਦੀ ਸਮ੍ਰਿਤੀ ਨਾਲ ਸਭ ਪ੍ਰਸ਼ਨਾਂ ਨੂੰ ਸਮਾਪਤ ਕਰ ਬਿੰਦੀ ਲਗਾਉਣ ਵਾਲੇ ਅਚਲ ਅਡੋਲ ਭਵ। ਨਥਿੰਗ ਨਿਊ ਦੀ ਸਮ੍ਰਿਤੀ ਨਾਲ ਸਭ ਪ੍ਰਸ਼ਨਾਂ ਨੂੰ ਸਮਾਪਤ ਕਰ ਬਿੰਦੀ ਲਗਾਉਣ ਵਾਲੇ ਅਚਲ ਅਡੋਲ ਭਵ। ਆਜ ਬਾਬਾ ਆਖਦੇ ਨੇ ਕੋਈ ਵੀ ਗੱਲ ਹੁੰਦੀ ਹੈ ਤਾਂ ਤੁਸੀਂ ਬੱਚਿਆਂ ਨੂੰ ਇਹ ਗਿਆਨ ਹੈ ਕਿ ਨਥਿੰਗ ਨਿਊ ਹਰ ਸੀਨ ਅਨੇਕ ਵਾਰ ਰਿਪੀਟ ਕੀਤੀ ਹੈ। ਨਥਿੰਗ ਨਿਊ ਦੀ ਸਮ੍ਰਿਤੀ ਨਾਲ ਕਦੇ ਵੀ ਹਲਚਲ ਵਿੱਚ ਨਹੀਂ ਆ ਸਕਦੇ, ਸਦਾ ਹੀ ਅਚਲ ਅਡੋਲ ਰਹੋਗੇ। ਕੋਈ ਨਈ ਗੱਲ ਹੁੰਦੀ ਹੈ ਤਾਂ ਆਸ਼ਚਰਿਆ ਨਾਲ ਨਿਕਲਦੇ ਹੈ ਇਹ ਕੀ ਇਵੇਂ ਹੁੰਦਾ ਹੈ ਕਿ, ਪਰ ਨਥਿੰਗ ਨਿਊ ਤਾਂ ਕੀ ਕਿਉਂ ਦਾ ਕਨੈਕਸ਼ਨ ਨਹੀਂ, ਫੁੱਲ ਸਟੋਪ ਆ ਜਾਂਦਾ ਹੈ। ਇਵੇਂ ਹਰ ਦ੍ਰਿਸ਼ ਨੂੰ ਦੇਖਦੇ ਬਿੰਦੀ ਲਗਾਉਂਦੇ ਚਲੋ ਤਾਂ ਹਾਏ ਹਾਏ ਵਿੱਚ ਵੀ ਵਾਹ ਵਾਹ ਦੇ ਗੀਤ ਗਾਉਂਦੇ ਰਹੋਗੇ। ਸਲੋਗ ਰਚਦਾ ਸੁੱਖਦਾਤਾ ਬਾਪ ਦੇ ਸੁੱਖ ਸਵਰੂਪ ਬੱਚੇ ਬਣ ਕੇ ਰਹੋ ਤਾਂ ਦੁੱਖ ਦੀ ਲਹਿਰ ਆ ਨਹੀਂ ਸਕਦੀ। ਸੁੱਖਦਾਤਾ ਦੇ ਇਹ ਬਾਪ ਦੇ ਸੁੱਖ ਸਵਰੂਪ ਬੱਚੇ ਬਣ ਕੇ ਰਹੋ ਤਾਂ ਦੁੱਖ ਦੀ ਲਹਿਰ ਆ ਨਹੀਂ ਸਕਦੀ। ਚੰਗਾ, ਓਮ ਸ਼ਾਂਤੀ।